जी अस्सलाम वालेकुम स्टूडेंट्स, आज तख्लीकी नसर दा तीसरा टॉपिक दीवा ते दरिया। अफजल अहसन रंधावा साहब दा नावल है, नावलट है। बाज़ लोग इन्हों नावल कहंदे ने, बाज़ नावलट कहंदे ने। इन्हां आपे भी ये वास्ते एक जगह ते नावल यूज़ कीता है और दूसरी जगह ते नावलट लफ्ज़ यूज़ कीता है। याद रखो, नावल ते नावलट सेम होंदे ने, सिर्फ इहदे विच लेंथ दा फर्क होंदा है। नावलट छोटा होंदा है, नावल लंबा होंदा है। कहानी, टेक्निक सारी नावल और नावलट दी सेम होंगी। तारफ, अफजल अहसन रंधावा साहब दी कई हैसियतां ने, कई जेता ने। इन्हां ने पंजाबी अदब नू ना भुलण वाला, पंजाबी जबान नू ना भुलण वाला अदब दान कीता है और इस अदब की वजह तो अपना भी मुनफरद मुकाम बनाया है। आप शायर सी, अफसाना निगार सी, नावल निगार सी, ड्रामा निगार सी और सब तो वड्डी गल, कई अहम किताबां दे, अंग्रेजी किताबां दे इन्हां ने पंजाबी ट्रांसलेशन्स भी कीते ने। मुख्तसरा लाते जिंदगी जाहिर है लिखी नहीं जाएगी, लेकिन तुसीं विचों इहदे कोई एक दो गल्लां कढ सकदे हो। रंधावा इन्हां दी कास्ट सी, अमृतसर इंडियन पंजाब विच पैदा हुए, सरकारी स्कूलां बल्कि अंग्रेजी स्कूलां तो पढ़े, अच्छी खासी अंग्रेजी दे माहिर सी। कानून दी डिग्री हासिल कीती, तालीम हासिल कीती। अहम गल, 1972 तो लैके 1977 तक मैंबर कौमी असेंबली दे मैंबर रहे, यानी MNA रहे। इस तो इलावा फिल्म सेंसर बोर्ड दे भी मैंबर रहे, वगैरह वगैरह। खास गल, बैरून मुल्कां विच जिसले जांदे सी, जाहिर MNA सी, मुल्क दी नुमाइंदगी वास्ते कई इलाकियां विच गए, पेपर वगैरह अंग्रेजी च पढ़ते सी, अच्छे कैथेड्रल ते दूसरे तीसरे अंग्रेजी स्कूलों तो पढ़ते सी, लेकिन तखलीकी काम सारे का सारा पंजाबी जबान विच, ना उर्दू च लिखिया ना अंग्रेजी च, सिर्फ पंजाबी विच लिखिया, बल्कि अंग्रेजी किताबां नूं पंजाबी विच टालिया, ट्रांसलेट कीता। नावल, ड्रामा, कहानियां, नज़मां, गज़लां दा तकरीबन दर्जन तो वध दर्जना किताबां छप चुकियां ने। 18 सितंबर 2018 नूं फौत होए सी। दीवा ते दरिया यानी साडे सिलेबस जिहड़ी किताब शामिल है, इहदे बारे दो गल्लां। गौरमेंट कॉलेज लाहौर दा रिसाला रावी, ਉਹਦੇ ਵਿੱਚ ਇਹਨਾਂ ਦਾ ਇੰਟਰਵਿਊ ਛਪਿਆ ਸੀ। ਇਬਾਸ ਨਜ਼ਮੀ ਨੇ ਇੰਟਰਵਿਊ ਲਿਆ ਸੀ, ਉਹਦੇ 'ਚ ਇਹਨਾਂ ਪੁੱਛਿਆ ਸੀ ਇੱਕ ਸਵਾਲ ਜਿਹਦਾ ਜਵਾਬ ਰੰਧਾਵਾ ਸਾਹਿਬ ਨੇ ਦਿੱਤਾ। ਜਿਹੜੇ ਨਾਵਲਟ ਦੀਵਾ ਤੇ ਦਰਿਆ ਦਾ ਤੁਸੀਂ ਜ਼ਿਕਰ ਪਏ ਕਰਦੇ ਹੋ, ਉਹ ਤੇ ਮੇਰਾ ਪਹਿਲਾ ਨਾਵਲਟ ਹੈ, ਬਲਕਿ ਪਾਕਿਸਤਾਨ ਦਾ ਦੂਜਾ ਨਾਵਲ, ਪਹਿਲਾ ਠੇਡਾ ਸੀ। ਵੇਖੋ, ਆਪੇ ਹੀ ਉਹਨੇ ਕਿਹਾ ਨਾਵਲਟ ਸੀ, ਫਿਰ ਆਪੇ ਹੀ ਉਹਨੇ ਕਿਹਾ ਨਾਵਲ ਸੀ। ਸੋ ਇੱਥੋਂ ਓਬਜੈਕਟਿਵ ਦੀ ਇੱਕ ਗੱਲ ਯਾਦ ਰੱਖਣਾ ਕਿ ਪਾਕਿਸਤਾਨ ਬਣਨ ਤੋਂ ਬਾਅਦ ਪਹਿਲਾ ਪੰਜਾਬੀ ਨਾਵਲ ਠੇਡਾ और दूसरा पंजाबी नावल दीवा ते दरिया सी, बल्कि यह नावलट सी। अच्छा जी, मैं इत्थे वजाहत लिख दी, अफजल अहसन ने आप ही दीवा ते दरिया नू नावल भी ते नावलट भी कह दिता है। हुण असीं इहनू की मनीए? इहनू मनण वास्ते मैं इत्थे डॉक्टर इनामुल हक जवेद की राय दिती है। वो इहनू ऐसा नावल नावल नहीं बल्कि ऐसा नावलट मनते ने जिहदे विच नावल दे सारे अज्जा मौजूद ने। ठीक है जी, यानी नावलट ही और नावलट दोनों इको जे होंगे ने, सिवाय लेंथ दे फर्क तो। अफजल साहब का नावल 1961 में छपया सी और एदी वजह तो उन्होंने काफ़ी शोहरत मिली। 120 पेजेस ने, इनाम याफ्ता है। नावल विच दीवा ते दरिया ना दी समझ नहीं आती कि आ ना क्यों रखा गया सी। बहरहाल मैं इहदी वजाहत वास्ते दो जगह पर जिहड़े तीन डायलॉग्स जिहड़े आए ने, जिन्हां विच दरिया लफ्ज़ और जिहदे विच दीवा लफ्ज़ यूज़ होया है, वह लिख दिता है और उहदे जो अलामती तौर पर मीनिंग्स भी दस दिते ने कि इहदे तों की मुराद हो सकता है। दरिया, दरिया के हवाले नाल पहला डायलॉग है, सरदार उजागर सिंह रंधावा ते दरिया सी दरिया, जिधर नूं रोड़े पै गया ते फिर उहदा राह पहाड़ भी नहीं डक सकता। गल मूँह विचों निकल जावे सही, गलत होवे भावें ठीक, उह संडे वांगू सिंग अड़ा के खलो जांदा। ਕੀ ਮਤਲਬ ਹੈ ਕਿ ਜਿਸ ਤਰ੍ਹਾਂ ਦਰਿਆ ਕਿਸੇ ਪਾਸੇ ਨੂੰ ਬਹਿ ਰਿਹਾ ਹੁੰਦਾ ਹੈ ਤੇ ਉਹਨੂੰ ਬਹਿਣ ਤੋਂ ਕੋਈ ਰੋਕ ਨਹੀਂ ਸਕਦਾ, ਉਹ ਬਹਿੰਦਾ ਹੀ ਰਹਿੰਦਾ ਹੈ। ਇਸ ਤਰ੍ਹਾਂ ਉਹਨੇ ਸਰਦਾਰ ਉਜਾਗਰ ਸਿੰਘ ਰੰਧਾਵੇ ਨੂੰ ਦਰਿਆ ਕਿਹਾ ਹੈ, ਜਿਹੜਾ ਗਲਤ ਮੌਕਫ ਹੋਏ ਭਾਵੇਂ ਸਹੀ ਮੌਕਫ ਹੋਏ, ਲੇਕਿਨ ਜਦੋਂ ਡਟ ਜਾਂਦਾ ਹੈ ਤੇ ਫਿਰ ਡਟ ਜਾਂਦਾ ਹੈ, ਉਹਨੂੰ ਕੋਈ ਰੋਕ ਨਹੀਂ ਸਕਦਾ। ਇਸੇ ਤਰ੍ਹਾਂ ਦੂਸਰੀ ਜਗ੍ਹਾ ਤੇ ਦਰਿਆ ਦਾ ਡਾਇਲੋਗ ਆਇਆ ਹੈ, ਉਹ ਮੂਰਖਾ ਕਦੀ ਦਰਿਆ ਨੂੰ ਬੰਨ ਵੀ ਵੱਜਦਾ ਹੈ, ਇਹ ਨਾਦਾਨ ਬੰਦੇ ਇਹ ਮੂਰਖ ਕਦੀ ਦਰਿਆ ਨੂੰ ਰੋਕਿਆ ਜਾ ਸਕਦਾ ਹੈ, ਬੰਨ ਬੰਨਿਆ ਜਾ ਸਕਦਾ ਹੈ? ਉਤਲੇ ਦੋਨਾਂ ਮੁਕਾਲਮਿਆਂ ਤੋਂ ਮੁਰਾਦ
मुताबिक दरिया जड़ा है ताकत, बहादुरी, दलेरी, अटधर्मी, जिद, साबित कदमी ते मुस्तकिल मिजाजी दी सिंबल या साइन बनता है। दीवा तो की मुराद है? ओए रूपो नू कौन माड़ा आख सकता है? रूपो कुड़ी का ना है, हीरो दी मंगेतर सी जिन्हों उन्हें खुद कतल कर दिता क्योंकि वह किसी होर नू पसंद करता सी। रूपो दा तुहाडे पिंड दा दीवा है दीवा। जिंदू माड़ी कुड़ी है, जिंदू वांगर दियां कुड़ियां ते दीवा लै के लभी है तां नहीं लभदियां। अच्छा सॉरी जी, रूपो गलत दस गया। रूपो हीरोइन है किसे दी? जिंदू ओदी मासी दी कुड़ी, कजन है जिन्हों ने कतल कर दिता सी रूपो दी खातिर। उतले दोनों मुकालमियां दे मुताबिक दीवे तो मुराद चानण, रोशनी, खूबसूरती, हुसन, रहबरी, रहनुमाई ते अगवाई लिया जा सकता है। ऑब्जेक्टिव क्वेश्चन किस तरह का आएगा? एक्सपेक्टेड क्वेश्चन, नावल का तनकीदी जायजा पेश करो। दीवा दरिया भरपूर नावलट है या नावल, तुहाडा इस बारे की ख्याल है? याद रखो अगर ते आप पूछे तो फिर तुसी नावलट ही दसना है, ते अगर उन्हें नावल लफ्ज यूज किया क्वेश्चन च फिर तुसी नावल यूज कर देना। अगर पूछे सलाह पूछे तो फिर वो वजाहत में लिख देती है कि ये असल विच नावलट है। और आप अपने तौर पे अगर कुछ भी ना पूछे, कहे कि जी एदा दीवा ते दरिया दा फिक्री फनी वेरवा करो, तो फिर तुसी एदे वास्ते लफ्ज नावलट ही यूज करना। इदा है क्वेश्चन जी, दीवा ते दरिया वंड तो पहले दे पंजाब दी हकीकी जिंदगी ते सकाफत दा नुमाइंदा है, तुहाडा इस बारे की ख्याल है? या फिर यह क्वेश्चन आया सी 18 विच, नावल दा फिक्री ते फनी जायजा लिखो। अफजल हसन रंधावा के नावल दीवा ते दरिया विच पाकिस्तान बनने तो पहले दे सांझे पंजाब दी सांझी मुआशरत नूं पेश कीता गया है। अच्छा जी, क्वेश्चन करन तो पहले असी इहदा एंड विचों इहदे करैक्टर्स पढ़ांगे और इहदा खुलासा पढ़ांगे और इहदा किरदार निगारी पढ़ांगे। लास्ट टाइम शायद मे बी 2019 विच तुसीं बुक दे एंड च पेपर दिते ने, वेख लैणा। दीवा ते दरिया की किरदार निगारी उत्ते नोट लिखो, यह भी क्वेश्चन आया सी, दो क्वेश्चन सी शायद। किरदार निगारी किवें लिखी जाती है, किरदार निगारी का तरीका की होंदा है? मैं बुक के अखीर में हर टॉपिक का एडिशनल मटीरियल दिता हुआ है, यदा भी एडिशनल मटीरियल है जिन्हों तुसी जस्ट रीडिंग करना है। और अगर एक बार रीडिंग कर लिया जाए तो फिर नावल की किरदार निगारी उत्ते नोट लिखो वाला क्वेश्चन अटैम्प्ट करना कोई मुश्किल नहीं होंदा। याद रखो नावल दे विच ते किरदार ने कोई 15-16 15, लेकिन हमेशा किरदार निगारी लिखण वास्ते कोई जड़े मेन करैक्टर ने हीरो हीरोइन और जड़ा कोई एक अद्धा साइड करैक्टर होंदा है वो लिखण तो बाद बाकियां दा सिर्फ दो दो लाइनां विच तारफ भी करा दिओ दो चार दा तो क्वेश्चन मुकम्मल हो जाता है। हुण तुसीं कहोगे जी इहदे विच ते जड़ा हीरो है इह तरतीब वार दित्ते ने किरदार, नावल विच कहानी विच जिस तरह तरतीब नाल पहला आया, दूसरा आया, तीसरा आया, चौथा, उसी तरह ही इतने इन्हों का तारफ दिता है। तुम कहोगे कि आ सत्तवां करैक्टर हीरो शमशीर सिंह, इनू तो तुम सिर्फ दो लाइना लिखिया ने तो असी किवें लिखांगे इन्ना लेंथी? याद रखो हीरो ते हीरोइन दे दुआले ही पूरी कहानी घूमती है, बाकी करैक्टर जड़े ने सिर्फ सपोर्टिंग करैक्टर होंगे ने, कहानी नूं अगे वधाउण वास्ते सपोर्ट के तौर पर नाल आते हैं। तुम जिस वेले अगो इहदा खुलासा पढ़ोगे ए वाला पेज नंबर 330, ये जो है जो खुलासा तुम्हें पढ़ना है 7-8-10 पेजेस का है और अलग अलग चैप्टर वाइज खुलासा दिता हुआ है, जिस तरह चैप्टर वाइज नावल ने उस तरह ही चैप्टर वाइज खुलासा दिता हुआ है, तुम उस तरह ही इनू पढ़ना है। और असल में जो खुलासा है यो ही करैक्टर या किरदार निगारी, खुलासा यानी समरी तुम एक बार पढ़ लोगे तो नावल की पूरी कहानी तुहाडे ज़हन में आ जाएगी और फिर तुम बड़े आसानी नाल किरदार निगारी लिख सकोगे। वेखो जी मैं तारफ दस देना, सरदार उजागर सिंह रंधावा सब तो पहले इहदा करैक्टर नावल की कहानी में आता है। नावल के मरकजी किरदार यानी हीरो जड़ा है शमशीर सिंह उहदा नाँ है, उहदा वालिद है। सरदार उजागर सिंह वड्डी जागीर का मालिक है, आल दुआले के पिंडां दे लोग उहदे कोल अपने फैसले कराउण वास्ते आते हैं। हाकू खरल कौन है? हाकू खरल सरदार उजागर सिंह रंधावा का पग वट भरा ते बड़ा ही दलेर बंदा है और जवानी विच बार दे इलाके दा मन्निया परमन्निया डकैत भी सी। बंदा कतल कर देना उहदे वास्ते कीड़ा मारन दे बराबर सी। इहदा असल नाम हाकिम खान खरले। ताजा नाई तीसरा करैक्टर आंदा है जिहड़ा हर घर विच खुल्लम खुल्ला आ जा सकदा है क्योंकि घर विच कम करदा है, मजदूरी करदा है, लोकां दे घरां दा सेपी है।
ਔਰ ਇੰਨੇ ਹੀ ਨਾਈਆਂ ਦੀ ਕੀ ਆਦਤ ਹੁੰਦੀ ਹੈ, ਹਰ ਘਰ ਦੇ ਵਿੱਚ ਇਹਨਾਂ ਜਾਣਾ ਹੁੰਦਾ ਹੈ, ਹਰ ਘਰ ਦੀਆਂ ਖਬਰਾਂ ਇੱਕ ਦੂਸਰੇ ਤੱਕ ਪਹੁੰਚਾਉਂਦੇ ਨੇ। ਇਹਨੇ ਹੀਰੋ ਤੇ ਹੀਰੋਇਨ ਨੂੰ ਪਹਿਲੀ ਵਾਰੀ ਇਕੱਠੇ ਮਿਲਦੇ ਵੇਖਿਆ ਸੀ ਔਰ ਪੂਰੇ ਪਿੰਡ ਵਿੱਚ ਖਬਰ ਨਸ਼ਰ ਕਰ ਦਿੱਤੀ ਸੀ। ਨਿੱਕਾ ਈਸਾਈ ਸਰਦਾਰ ਉਜਾਗਰ ਸਿੰਘ ਹੋਰਾਂ ਦਾ ਕੰਮੀ ਹੈ, ਯਾਨੀ ਕੰਮ ਕਰਦਾ ਘਰ ਵਿੱਚ ਔਰ ਡੰਗਰਾਂ ਨੂੰ ਪੱਠੇ ਵਗੈਰਾ ਪਾਉਂਦਾ। ਕਰਤਾਰ ਸਿੰਘ ਸੰਧੂ ਇਹ ਨਾਵਲ ਦੀ ਹੀਰੋਇਨ ਰੂਪੋ ਦਾ ਵਾਲਿਦ ਹੈ, ਜਿਹੜਾ ਪਹਿਲੇ ਸਰਦਾਰ ਉਜਾਗਰ ਸਿੰਘ ਰੰਧਾਵੇ ਦਾ ਗੂੜਾ ਸੰਗੀ ਸੀ, ਪਰ ਬਾਅਦ ਵਿੱਚ ਦੋਨਾਂ ਖਾਨਦਾਨਾਂ ਯਾਨੀ ਰੰਧਾਵਿਆਂ ਦੀ ਅਤੇ ਸਿੰਧੂਆਂ ਦੀ ਆਪਸੀ ਦੁਸ਼ਮਣੀ ਦੀ ਵਜ੍ਹਾ ਤੋਂ ਇੱਕ ਦੂਸਰੇ ਦੇ ਜਾਨੀ ਦੁਸ਼ਮਣ ਬਣ ਗਏ। ਯਾਨੀ ਕੁੜੀ ਦਾ ਮੁੰਡਾ, ਕੁੜੀ ਦਾ ਵਾਲਦ, ਹੀਰੋਇਨ ਦਾ ਵਾਲਦ ਅਤੇ ਹੀਰੋ ਦਾ ਵਾਲਦ ਦੋਨੋਂ ਪਹਿਲੇ ਸਗੇ ਭਰਾਵਾਂ ਤੋਂ ਵੱਧ ਦੋਸਤ ਸੀ, ਲੇਕਿਨ ਕਿਸੇ ਗਲਤ ਫਹਿਮੀ ਦੀ ਵਜ੍ਹਾ ਤੋਂ ਇੱਕ ਦੂਸਰੇ ਦੀ ਜਾਨ ਦੇ ਦੁਸ਼ਮਣ ਬਣ ਗਏ। ਰਜਿੰਦਰ ਸਿੰਘ ਸੰਧੂ ਕਰਤਾਰ ਸਿੰਘ ਸੰਧੂ ਦਾ ਵੱਡਾ ਪੁੱਤਰ ਹੈ ਅਤੇ ਰੂਪੋ ਦਾ ਭਰਾ ਹੈ, ਜਿਹੜਾ ਸਿੰਧੂਆਂ ਵੱਲੋਂ ਘੁੜ ਦੌੜ ਵਿੱਚ ਹਿੱਸਾ ਲੈਂਦਾ ਹੈ। ਹੀਰੋਇਨ ਰੂਪੋ ਦਾ ਵੱਡਾ ਭਰਾ। ਸ਼ਮਸ਼ੀਰ ਸਿੰਘ ਰੰਧਾਵਾ ਹੀਰੋ ਹੈ, ਸਿੱਖ ਨੌਜਵਾਨ ਮੁੰਡਾ ਹੈ, ਖੂਬਸੂਰਤ ਗੱਭਰੂ ਹੈ, ਸਿੱਖ ਮਜ਼ਹਬ ਨਾਲ ਤਲਕ ਰੱਖਦਾ ਹੈ। ਔਰ ਉਜਾਗਰ ਸਿੰਘ ਰੰਧਾਵਾ ਦਾ ਛੋਟਾ ਪੁੱਤਰ ਹੈ, ਯਾਨੀ ਹੀਰੋ ਦਾ ਇੱਕ ਵੱਡਾ ਭਰਾ ਵੀ ਹੈ ਵੇ। ਰੂਪੋ ਹੀਰੋਇਨ ਹੈ, ਸਰਦਾਰ ਕਰਤਾਰ ਸਿੰਘ ਸੰਧੂ ਦੀ ਧੀ ਹੈ, ਜਿਹਨੂੰ ਸ਼ਮਸ਼ੀਰ ਸਿੰਘ ਨਾਲ ਮੁਹੱਬਤ ਕਰਨ ਦੀ ਬੜੀ ਸਖਤ ਸਜ਼ਾ ਮਿਲਦੀ ਹੈ ਅਤੇ ਆਖਿਰਕਾਰ ਜਾਨ ਤੋਂ ਵੀ ਹੱਥ ਧੋਣਾ ਪੈਂਦਾ ਹੈ। ਹਰਬਚਨ ਸਿੰਘ ਸਰਦਾਰ ਉਜਾਗਰ ਸਿੰਘ ਦਾ ਵੱਡਾ ਪੁੱਤਰ, ਯਾਨੀ ਹੀਰੋ ਦਾ ਵੱਡਾ ਭਰਾ ਹੈ ਮਰਕਜ਼ੀ ਕਰਤਾਰ ਦਾ, ਇਹਦਾ ਆਪਣੇ ਨਿੱਕੇ ਭਰਾ ਨਾਲ ਬੇਹੱਦ ਮੁਹੱਬਤ ਹੈ, ਯਾਨੀ ਆਪਣੇ ਛੋਟੇ ਭਾਈ ਨੂੰ ਹੀਰੋ ਨੂੰ ਬਿਲਕੁਲ ਵਾਲਦ ਦੀ ਤਰ੍ਹਾਂ ਟ੍ਰੀਟ ਕਰਦਾ। ਔਰ ਹੀਰੋ ਯਾਨੀ ਸ਼ਮਸ਼ੀਰ ਸਿੰਘ ਵੀ ਆਪਣੇ ਵੱਡੇ ਭਾਈ ਨੂੰ ਭਾਈ ਨਹੀਂ ਬਲਕਿ ਵਾਲਦ ਦੀ ਥਾਂ ਸਮਝਦਾ। ਇੰਦਰ ਸਿੰਘ ਅਤੇ ਦੀਨਾ ਵਰਗ ਸ਼ਮਸ਼ੀਰ ਸਿੰਘ ਯਾਨੀ ਹੀਰੋ ਦੇ ਲੰਗੋਟੀਏ ਯਾਰ ਨੇ, ਲੰਗੋਟੀਏ ਯਾਨੀ ਬਚਪਨ ਦੇ ਫਰੈਂਡ ਨੇ, ਬਹਾਦਰ ਨੇ, ਬੜੇ ਹੀ ਜੀਦਾਰ ਬੰਦੇ ਨੇ, ਹਰ ਥਾਂ ਸ਼ਮਸ਼ੀਰ ਸਿੰਘ ਦਾ ਭਰਵਾਂ ਸਾਥ ਦਿੰਦੇ ਨੇ, ਇਕੱਠੇ ਕੋਡੀ ਖੇਲਦੇ ਨੇ ਅਤੇ ਪੀਣ ਪਿਲਾਣ ਯਾਨੀ ਸ਼ਰਾਬ ਨੋਸ਼ੀ ਵੀ ਇਕੱਠੇ ਕਰਦੇ ਨੇ। ਸੁਦਾਗਰ ਸਿੰਘ ਕਰਤਾਰਪੁਰ ਦਾ ਬਦਮਾਸ਼ ਹੈ ਅਤੇ ਚੋਰੀਆਂ ਚਕਾਰੀਆਂ ਵਿੱਚ ਉਹਦਾ ਨਾਂ ਮਸ਼ਹੂਰ ਹੈ, 10 ਨੰਬਰੀਆ ਹੋਣ ਭਾਰੋਂ ਲੋਕੀ ਉਹਦੇ ਤੋਂ ਡਰਦੇ ਨੇ। ਹਾਕਾ ਮਾਛਣ ਰੂਪੋ ਦੇ ਘਰ ਕੰਮ ਕਰਦੀ ਹੈ ਅਤੇ ਨਾਲੇ ਕਦੀ ਕਦੀ ਸ਼ਮਸ਼ੀਰ ਸਿੰਘ ਦਾ ਸੁਨੇਹਾ ਰੂਪੋ ਵੱਲ ਅਤੇ ਰੂਪੋ ਦਾ ਸੁਨੇਹਾ ਸ਼ਮਸ਼ੀਰ ਸਿੰਘ ਵੱਲ ਵੀ ਲਿਆਉਂਦੀ ਹੈ। ਔਰ ਵਿਆਹ ਵਾਲੇ ਦਿਨ ਜਿਸਲੇ ਦੀ ਜੰਝ ਆਈ ਬੈਠੀ ਹੁੰਦੀ ਹੈ ਹੀਰੋਇਨ ਦੀ, ਇਹੋ ਹੀ ਹਾਕਾ ਮਾਛਣ ਹੀਰੋਇਨ ਨੂੰ ਹੀਰੋ ਯਾਨੀ ਸ਼ਮਸ਼ੀਰ ਸਿੰਘ ਨਾਲ ਫਰਾਰ ਕਰਵਾ ਦਿੰਦੀ ਔਰ ਜੰਝ ਘਰ ਬੈਠੀ ਉਡੀਕਦੀ ਰਹਿੰਦੀ। ਜਿੰਦੂ ਯਾਨੀ ਘਰ ਦਾ ਭੇਤੀ ਲੰਕਾ ਢਾਏ, ਉਹ ਇੱਥੇ ਜਿੰਦੂ ਸ਼ਮਸ਼ੀਰ ਸਿੰਘ ਦੀ ਮਾਸੀ ਦੀ ਧੀ ਅਤੇ ਨਾਲੇ ਉਹਦੀ ਮੰਗੇਤਰ ਹੈ। ਸ਼ਮਸ਼ੀਰ ਸਿੰਘ ਆਪਣੀ ਮੰਗਣੀ ਤੋਂ 3 ਦਿਨ ਬਾਅਦ ਉਹਨੂੰ ਕਤਲ ਕਰ ਦਿੰਦਾ। ਮਹਿੰਦਾ ਮਰਕਜ਼ੀ ਕਿਰਦਾਰ ਸ਼ਮਸ਼ੀਰ ਸਿੰਘ ਦੀ ਮਾਂ ਹੈ, ਹੀਰੋ ਦੀ ਮਾਂ ਹੈ। ਈਸ਼ਰ ਡਕੇਤ ਡਾਕੂ ਹੈ, 10 ਨੰਬਰੀਆ ਮਸ਼ਹੂਰ ਹੈ ਔਰ 10 ਸਾਲ ਜੇਲ੍ਹ ਕੱਟ ਕੇ ਆਇਆ ਹੈ। ਵਾਪਸ ਆ ਜਾਓ ਜੀ ਆਪਣੇ ਟਾਪਿਕ ਵੱਲ। ਨਾਵਲ ਦੀਵਾ ਤੇ ਦਰਿਆ ਵੰਡ ਤੋਂ ਪਹਿਲੇ ਦੇ ਪੰਜਾਬ ਦੀ ਹਕੀਕੀ ਜ਼ਿੰਦਗੀ ਅਤੇ ਸਕਾਫਤ ਦਾ ਨੁਮਾਇੰਦਾ ਹੈ, ਸਾਬਿਤ ਕਰੋ ਜੀ। ਅਸੀਂ ਜਿਹੜੀ ਕਿਤਾਬ ਪੜ੍ਹੀ ਸੀ ਨਾ ਤ੍ਰਿੰਜਣ ਅਹਿਮਦ ਰਾਈ ਦਾ, ਉਹ ਤੇ ਆ ਮਿਲਦੇ ਜੁਲਦੇ ਟਾਪਿਕ ਨੇ, ਕਿਉਂਕਿ ਮੌਜੂਆਤ ਉਹਦੇ ਵਿੱਚ ਵੀ ਸਾਂਝਾ ਪੰਜਾਬ ਸੀ, ਇਹਦੇ ਵਿੱਚ ਉਹਦੇ ਜ਼ਰਾ ਨਾਲ ਮਾਈਗ੍ਰੇਸ਼ਨ ਅਲੱਗ ਟਾਪਿਕ ਹੈ, ਮਾਈਗ੍ਰੇਸ਼ਨ ਅਤੇ ਫਸਲ ਦਾ ਇਹਦੇ ਵਿੱਚ ਉਹ ਨਹੀਂ। ਯਾਨੀ ਕਿਤਾਬ ਦਾ ਜਿਹੜਾ ਪਹਿਲਾ ਹਿੱਸਾ ਸੀ ਨਾ, ਜਿਸ ਵੇਲੇ 1947 ਤੱਕ ਲੋਕ ਇਕੱਠੇ ਰਹਿੰਦੇ ਸੀ ਸਾਂਝੀ ਮੁਆਸ਼ਰਤ, ਇਹਦੇ ਵਿੱਚ ਵੀ ਉਹ ਸਾਂਝੀ ਮੁਆਸ਼ਰਤ ਉਹ ਹੋਈ ਹੈ। ਅਫਜ਼ਲ ਅਹਿਸਨ ਰੰਧਾਵਾ ਦੇ ਨਾਵਲ ਦੀਵਾ ਅਤੇ ਦਰਿਆ ਵਿੱਚ ਪਾਕਿਸਤਾਨ ਬਣਨ ਤੋਂ ਪਹਿਲੇ ਦੇ ਸਾਂਝੇ ਪੰਜਾਬ ਦੀ ਸਾਂਝੀ ਮੁਆਸ਼ਰਤ ਨੂੰ ਪੇਸ਼ ਕੀਤਾ ਗਿਆ, ਜਿਹਦੇ ਵਿੱਚ ਸਿੱਖ ਅਤੇ ਮੁਸਲਮਾਨ ਇਕੱਠੇ ਰਹਿੰਦੇ ਸੀ, ਨਾਲ ਹਿੰਦੂ ਵੀ ਬਲਕਿ ਇਕੱਠੇ ਰਹਿੰਦੇ ਸੀ। ਉਹਨਾਂ ਦੀਆਂ ਆਪਸੀ ਯਾਰੀਆਂ ਦੋਸਤੀਆਂ ਜੇ ਭਰਾਬੰਦੀ ਨਾਲੋਂ ਵੱਧ ਸਨ ਅਤੇ ਦੁਸ਼ਮਣੀਆਂ ਲੜਾਈਆਂ ਵੀ ਕਤਲੋ ਗਾਰਤ ਦੀ ਹੱਦ ਤੱਕ ਸੀ। ਇਨਾਮੁਲ ਹੱਕ ਜਵੇਦ ਇਹਦਾ ਅਨੈਲਿਸਿਸ ਕਰਦੇ ਹੋਏ ਕਹਿੰਦੇ ਨੇ, ਕਹਾਣੀ ਰਵਾਇਤੀ ਤਾਸੁਬ ਅੱਟ ਧਰਮੀ ਅਤੇ ਖਾਨਦਾਨੀ ਦੁਸ਼ਮਣੀਆਂ ਦੇ ਦੁਆਲੇ ਘੁੰਮਦੀ ਹੈ। ਉਜਾਗਰ ਸਿੰਘ ਰੰਧਾਵਾ ਅਤੇ ਕਰਤਾਰ ਸਿੰਘ ਸੰਧੂ ਜਿਹੜੇ ਟੁੱਕਰ ਵੀ ਇੱਕ ਦੂਜੇ ਤੋਂ ਬਿਨਾਂ ਨਹੀਂ ਸਨ ਖਾਂਦੇ, ਸ਼ਰੀਕੇ ਬਰਾਦਰੀ ਦੇ ਝਗੜਿਆਂ ਭਾਰੋ ਇੱਕ ਦੂਜੇ ਦੀ ਰੱਤ ਦੇ ਤਰਿਆਏ ਹੋ ਗਏ। ਰੂਪੋ ਕਰਤਾਰ ਸਿੰਘ ਸੰਧੂ ਦੀ ਧੀ ਹੈ ਅਤੇ ਸ਼ਮਸ਼ੀਰ ਸਿੰਘ ਉਜਾਗਰ ਸਿੰਘ ਦਾ ਪੁੱਤਰ। ਕਹਾਣੀ ਇਹਨਾਂ ਦੋਨਾਂ ਦੇ ਪਿਆਰ ਅਤੇ ਫਿਰ ਦੋਨਾਂ ਵਿੱਚੋਂ ਇੱਕ ਦੇ ਕਤਲ ਹੋ ਜਾਣ 'ਤੇ ਆ ਕੇ ਮੁੱਕਦੀ। ਅੱਛਾ ਜੀ, ਨਾਵਲ ਦੀਆਂ ਮੁਖਤਲਿਫ ਕਿਸਮਾਂ ਹੁੰਦੀਆਂ ਨੇ ਜਿਹਨੂੰ ਮੱਦੇਨਜ਼ਰ ਰੱਖ ਕੇ ਨਾਵਲ ਲਿਖਿਆ ਜਾਂਦਾ ਹੈ, ਮਤਲਬ ਸਿਆਸੀ ਨਾਵਲ, ਮਜ਼ਹਬੀ ਨਾਵਲ, ਰੋਮਾਨਵੀ ਨਾਵਲ, ਤਾਰੀਖੀ ਨਾਵਲ, ਨਫਸਿਆਤੀ ਨਾਵਲ, ਜਸੂਸੀ ਨਾਵਲ ਵਗੈਰਾ। ਔਰ ਇਹ ਕਿਹੜਾ ਨਾਵਲ, ਸਵਨਹੀ ਨਾਵਲ, ਤਾਰੀਖੀ ਨਾਵਲ, ਇਹ ਕਿਹੜਾ ਨਾਵਲ ਹੈ? ਕਿਉਂਕਿ ਇਸ ਨਾਵਲ ਵਿੱਚ ਪੰਜਾਬ ਦੀ ਧਰਤੀ
तहजीबो सकाफत, रस्मों रिवाज, दुश्मनियाँ, परे पंचायतां, टब्बरदारियाँ, माल डंगर, जरई कल्चर, मेले ठेले, इखलाकी कदरां, रिश्ते नाते, मजहब, कौम बिरादरियां दा जिस कदर खूबसूरत, अट्रैक्टिव, मन खिंचवां इजहार किया गया, वो सारा इन एक मुआशरती नावल बना, यानी पूरा मुआशरा इधर इस कहानी में एक थान इकट्ठा नजर आता है। नावल के मरकजी किरदार ते हीरो शमशीर सिंह के मुहांदरे विच पंजाब के गभरुआ का नक्शा खिंचया है, जबकि नावल की हीरोइन रूपो के रूप में औरत की बहादुरी ते बेबसी नू मुख्तलिफ हवालिया नाल पेश किया गया। नावल दी फनी खूबियां जी, सब तो पहली खूबी प्लाट, असल जो चीज़ा ने प्लाट, मंजर निगारी, किरदार निगारी, जमानो मकान, मकसदियत, जिहड़ियां नावल वास्ते, ड्रामे वास्ते, अफसाने वास्ते जरूरी होंदियां ने। इस ड्रामे का, इस नावल का प्लाट की है? प्लाट कहिंदे ने वाकियात की तरतीब नू, वाकियात की मंतकी तरतीब नू प्लाट कहिंदे ने, यानी स्केच या खाका जिहदे उत्ते पूरी कहानी बेस करती है। प्लाट जिन्ना मजबूत, मरबूत, जानदार ते तजस्सुस भरिया होएगा नावल उन्ना ही दिलचस्प ते कामयाब होवेगा। नावल दीवा ते दरिया दा प्लाट क्यामे पाकिस्तान तो पहले दे सांझे पंजाब दा मंजरनामा पेश करता है। ठीक है जी, दा प्लाट की है? क्यामे पाकिस्तान तो पहले दा सांझा पंजाब, जिहदे विच रंधावा ते संधू खानदाना की आपसी विच दुश्मनी सामने लियांदी गई है। दुश्मनी घट होण दी वजह तों दी बजाए नावल दे अखीर उत्ते रूपो दे कतल हो जाण दी वजह तों होर ज्यादा वध जांदी है। नावल निगार दा कमाल है कि उन्हें अखीर तक कारी दी दिलचस्पी नहीं टुटण दित्ती। कारी पढ़न वाला यह समझ रहा होंदा है कि हीरो अपने सके वड्डे भाई नूं, जिन्हों अपने वालद की जगह से समझदा है, उन्हों कतल कर देवेगा। लेकिन पढ़न वाला उदों हैरत विच गुम हो जाता है जदों हीरो शमशीर सिंह वल तानी हुई तलवार एकदम उहदे तों हटा के अपनी ही महबूबा रूपो नूं कतल कर देंदा है, जिहदे वास्ते उहने अपनी मंगेतर नूं ऑलरेडी कतल किया होंदा। लिहाजा यह एक अजिहा नावल है जिहड़ा प्लाट ते कहानी दे एतबार नाल कामयाब नावल है। किरदार निगारी जी, किरदार कहानी नूं अगे लिजाण वास्ते जरूरी होंदे ने। अगर किरदार निगारी दा क्वेश्चन आ जाए तां तुसीं इह वाला इत्थों स्टार्ट लै सकदे हो। शुरू विच तारफ देना सिर्फ राइटर दा थोड़ा जिहा, फिर तुसीं इस नावल बारे दसणा कि कदों छपिया, फिर तुसीं किरदार निगारी इह वाली लिखणा, फिर तुसीं पहले किरदार दी मेन हैडिंग दे देना शमशीर सिंह रंधावा नाल हीरो, फिर हीरोइन, और फिर जिहड़ा तुसीं कोई एक दो मुनासिब समझो लिख के ते किरदार निगारी वाला क्वेश्चन बड़े अच्छे तरीके नाल हो सकता है। किरदार नावल दा जरूरी अंग होंदे ने, किरदारां तो बगैर कहानी अगा नहीं वधदी। किरदार अपने अमल, हरकत ते गलबात नाल कहानी नूं अगे वधांदे होए मंतकी अंजाम तक पहुंचाते हैं। दीवा के दरिया में किरदार निगारी उत्ते ढेर जोर दिता गया है। मरकजी किरदार शमशीर सिंह रंधावा है, सारी कहानी वो आले दुआले ही घूमती है, पर फिर भी दूजे किरदारों का कहानी में अपना वखरा मुकामो मरतबा है, उन्हों की अपनी अहमियत है जिदे तो इनकार मुमकिन नहीं। मरकजी किरदार तो इलावा रूपो, हरबचन सिंह, सरदार उजागर सिंह, हाकू खरल, इंदर सिंह ते जिंदू, वो किरदार ने जिहड़े कहानी नूं कामयाबी नाल अंजाम तक पहुंचाते ने। मुख्तसर है कि नावल की किरदार निगारी विच अफजल अहसन ने बड़ी मेहनत की है, वो सारे किरदार गोश्त पोस्त दे ते गल्लां करदे किरदार ने। मकालमा निगारी, मकालमे जिन्ने डायलॉग्स जिन्ने ज्यादा जानदार होणगे, चुस्त होणगे मकालमे, उन्ना ही ज्यादा कहानी विच अट्रैक्शन देवेगी। इत्थे मैं एक दो मकालमे दिते हैं, तुसीं बेशक ना लिखना, लेकिन कोई एक अद्धा अगर आउटस्टैंडिंग किस्म का याद रह जाए, और मैं दस भी देना आउटस्टैंडिंग कहड़े ने, तो लिखण विच कोई हर्ज नहीं। कित्थे चले आए? हरबचन सिंह ने हौली जिही पुछया। हुण इह वड्डा भाई छोटे भाई नूं, हीरो हीरो नूं पुछ रहा है जिथे मर्जी। ऐ उह इह जिहड़ा उहनूं वालद की जगह लैंदा है, ते उह इह जिहड़ा उहनूं पुत्तर बजा समझदा है, लेकिन गलतफहमी पैदा हो गई, हुण उहनूं एक दूसरे नाल तलखी आ गई है। कहिंदा जिथे मर्जी, तैनूं की, ऐ नाल कौण है, तैनूं नहीं पता? नाल उहदी महबूबा है ना, ते उहनूं वड्डे भाई नूं पता कि इहदी महबूबा है, दुश्मनां दी कुड़ी है। अगो शमशीर वट खा के आखण लगा, यानी हीरो गुस्से नाल कहिंदा कि तैनूं नहीं पता कौण है, ऐ तेरे नाल नहीं जा सकदी, इस तरह बूहे ते इहदी जंज बैठी हुई है। ठीक है जी, हुण दुश्मनां दी कुड़ी है ते भाई भी इस वेले उहदा दुश्मन ही सामने खड़ा है, लेकिन मोरल वैल्यूज इत्थे उहने किवें दसियां ने कि धी जिहड़ी है, कुड़ी जिहड़ी है, पूरे पिंड दी धी है।
ਹੁਣ ਭਾਈ ਵੱਡਾ ਭਾਈ ਛੋਟੇ ਨੂੰ ਕਹਿ ਰਿਹਾ ਕਿ ਤੇਰੇ ਨਾਲ ਨਹੀਂ ਜਾ ਸਕਦੀ, ਨਹੀਂ ਤੇ ਜਿਵੇਂ ਦੁਸ਼ਮਣੀ ਹੈ ਜਿਵੇਂ ਮਾਮਲਾ ਸੀ, ਵੱਡਾ ਭਾਈ ਖੁਦ ਉਹਨਾਂ ਨੂੰ ਕਹਿੰਦਾ ਕਿ ਜਾਓ ਫਰਾਰ ਹੋ ਜਾਓ, ਲੇਕਿਨ ਦੁਸ਼ਮਣ ਦੀ ਬੇਟੀ ਦੀ ਵੀ ਰਿਸਪੈਕਟ ਔਰ ਇਹਤਰਾਮ ਇੰਜ ਕੀਤਾ ਜਾ ਰਿਹਾ ਜਿਵੇਂ ਆਪਣੀ ਭੈਣ ਹੋਏ ਆਪਣੀ ਧੀ ਹੋਏ। ਤੈਨੂੰ ਕੀ ਇਹਦੇ ਨਾਲ ਤੇ ਇਹਦੀ ਜੰਜ ਨਾਲ, ਇਹ ਜੀ ਡਾਇਲੋਗ ਅਗਰ ਤੁਸੀਂ ਲਿਖਣਾ ਚਾਹੋ ਤੇ ਧੀਆਂ ਭੈਣਾਂ ਦੀ ਇੱਜ਼ਤ ਸਭ ਦੀ ਸਾਂਝੀ ਹੁੰਦੀ ਹੈ, ਇਹ ਨਹੀਂ ਹੋ ਸਕਦਾ ਸਵੇਰੇ ਨੱਕ ਸਾਰੇ ਪਿੰਡ ਦਾ ਵੱਢਿਆ ਜਾਏਗਾ, ਇਹ ਤੇਰੇ ਨਾਲ ਨਹੀਂ ਜਾ ਸਕਦੀ। ਹੁਣ ਅੱਗੇ ਡਾਇਲੋਗ ਵੇਖੋ ਉਹਦਾ ਜਵਾਬ, ਓਏ ਮੇਰਾ ਰਾਹ ਤੇ ਰੱਬ ਵੀ ਨਹੀਂ ਰੋਕ ਸਕਦਾ, ਤੂੰ ਕੀ ਹੈ, ਜਾਣ ਦੀ ਲੋੜ ਹੀ ਤੇ ਅੱਗੋਂ ਹਟ ਜਾ। ਸ਼ਮਸ਼ੀਰਿਆ ਤੇਰੀ ਅੱਖਾਂ ਤੇ ਜਵਾਨੀ ਨੇ ਪੱਟੀ ਬੰਨ੍ਹ ਦਿੱਤੀ ਹੈ, ਤੂੰ ਬੰਦੇ ਨੂੰ ਵੀ ਨਹੀਂ ਸਿਆਣ ਸਕਦਾ, ਮੂਰਖਾ ਸੋਚ ਤੇ ਸਹੀ ਜੇ। ਅੱਛਾ ਹੁਣ ਇੱਥੇ ਵੱਡਾ ਭਾਈ ਛੋਟੇ ਨੂੰ ਕਹਿੰਦਾ ਪਿਆ ਹੈ ਕਿ ਤੇਰੀ ਅੱਖ ਤੇ ਜਵਾਨੀ ਨੇ ਪੱਟੀ ਬੰਨ੍ਹ ਦਿੱਤੀ ਹੈ, ਤੈਨੂੰ ਕਿਸੇ ਵੀ ਅੱਛੇ ਬੁਰੇ ਦੀ ਤਮੀਜ਼ ਨਹੀਂ ਰਹੀ, ਜ਼ਰਾ ਸੋਚ ਕੇ ਅਗਰ ਇਹਦੀ ਬਜਾਏ ਸਾਡੀ ਭੈਣ ਹੁੰਦੀ ਤੇ ਫਿਰ ਅੱਗੋਂ ਹਟ ਜਾ। ਓਏ ਹਰਬਚਨ ਸਿੰਘਾ, ਤੇ ਸ਼ਮਸ਼ੀਰ ਸਿੰਘ ਰੂਪੋ ਨੂੰ ਪਿਛਾਂ ਹਟਾ ਕੇ ਦੋਵਾਂ ਹੱਥਾਂ ਨਾਲ ਘੁੱਟ ਕੇ ਫੜੀ ਤਲਵਾਰ ਸਿਰੋਂ ਕੱਢ ਲਈ, ਤੇ ਜੇ ਤੇਰੀ ਭੈਣ ਦੀ ਜੰਝ, ਹਟ ਜਾ ਓਏ ਅੱਗੋਂ। ਸ਼ਮਸ਼ੀਰ ਸਿੰਘ ਗੁੱਸੇ ਨਾਲ ਅੰਨਾ ਹੋ ਗਿਆ ਸੀ, ਆਖਰ 'ਚ ਨਹੀਂ ਡਾਇਲੋਗ ਹੈ ਬਿਲਕੁਲ, ਲੇਕਿਨ ਇਹਦੇ 'ਚ ਦੱਸਿਆ ਹੈ ਕਿ ਮੋਰਲ ਵੈਲਿਊਜ਼ ਦਾ ਖਿਆਲ ਇਸ ਹੱਦ ਤੱਕ ਰੱਖਿਆ ਜਾਂਦਾ ਸੀ ਕਿ ਇੱਜ਼ਤ ਦੁਸ਼ਮਣ ਦੀ ਧੀ ਦੀ ਵੀ ਉਸੇ ਤਰ੍ਹਾਂ ਕੀਤੀ ਜਾਂਦੀ ਸੀ ਜਿਸ ਤਰ੍ਹਾਂ ਆਪਣੀ ਧੀ ਭੈਣ ਦੀ ਇੱਜ਼ਤ ਲੋਕੀ ਕਰਦੇ ਸੀ। ਜਜ਼ਬਾਤ ਨਿਗਾਰੀ, ਜਜ਼ਬਾਤ ਨਿਗਾਰੀ ਵੀ ਜ਼ਰੂਰੀ ਹੁੰਦੀ ਹੈ ਜੀ, ਇਮੋਸ਼ਨਸ ਜਿਹੜੇ ਨੇ, ਸੈਂਟੀਮੈਂਟਸ ਜਿਹੜੇ ਨੇ, ਜਜ਼ਬਾਤ ਜਿਹੜੇ ਨੇ, ਤਵੱਜੋ ਹਾਸਲ ਕਰਨ ਵਾਸਤੇ। ਤੁਸੀਂ ਵੇਖੋ ਟ੍ਰੈਜਡੀ ਜਿਹੜੀ ਹੁੰਦੀ ਹੈ ਉਹ ਟ੍ਰੈਜਿਕ ਕਹਾਣੀਆਂ ਜ਼ਿਆਦਾ ਹਿੱਟ ਹੁੰਦੀਆਂ ਨੇ ਬਨਿਸਬਤ, ਜਿਹੜੀਆਂ ਕਾਮੇਡੀ ਨੇ ਉਹਦੀ ਨਿਸਬਤ ਟ੍ਰੈਜਡੀ ਜ਼ਿਆਦਾ ਹਿੱਟ ਹੁੰਦੀ ਹੈ। ਵੇਖੋ ਜ਼ਰਾ, ਉਹ ਤੇਰੀ ਅਕਲ ਤੇ ਕਾਇਮ ਹੈ ਇੰਦਰਾ, ਹੁਣ ਜਦੋਂ ਸਾਰੀ ਦੁਨੀਆ ਹੀ ਦੁਨੀਆ ਵਿੱਚ ਇਸ ਗੱਲ ਦਾ ਢੋਲ ਵੱਜ ਗਿਆ ਹੈ, ਤੇ ਮੈਂ ਕਿਹੜੇ ਮੂੰਹ ਨਾਲ ਉਹਨੂੰ ਛੱਡ ਦਿਆਂ ਤੇ ਰੂਪੋ ਦੀ ਡੋਲੀ ਕਿਸੇ ਹੋਰ ਨਾਲ ਕਿਵੇਂ ਟੁਰ ਜਾਣ ਦਿਆਂ। ਇਹ ਜਿਹੜਾ ਉਹਦਾ ਲੰਗੋਟੀਆ ਯਾਰ ਨੇ ਇੰਦਰ, ਉਹਨੂੰ ਮੁਖਾਤਬ ਕਹਿ ਰਿਹਾ, ਇੰਦਰਾ ਤੇਰੀ ਅਕਲ ਕਾਇਮ ਹੈ, ਮੈਂ ਰੂਪੋ ਨੂੰ ਪਿਆਰ ਕਰਨਾ ਵਾਂ, ਪੂਰੀ ਦੁਨੀਆ ਵਿੱਚ ਮੇਰੀ ਤੇ ਉਹਦੀ ਮੁਹੱਬਤ ਮਸ਼ਹੂਰ ਹੋ ਗਈ ਹੈ, ਮੈਂ ਉਹਨੂੰ ਕਿਵੇਂ ਛੱਡਾਂ ਹੁਣ। ਓਏ ਮੈਂ ਮਰਦਾਂ ਤੇ ਮੈਂ ਰੂਪੋ ਨੂੰ ਕੋਲ ਦਿੱਤਾ ਹੈ, ਹੁਣ ਭਾਵੇਂ ਸਾਰੀ ਦੁਨੀਆ ਹੀ ਫਿਰ ਜਾਵੇ ਮੈਂ ਕੋਲ ਨਹੀਂ ਹਾਰਦਾ। ਤੂੰ ਇੱਕ ਹਰਬਚਨ ਸਿੰਘ ਦੀ ਗੱਲ ਕਰਨਾ ਹੈ ਮੇਰੀ ਰਾਹ ਵਿੱਚ, ਤੇ 100 ਹਰਬਚਨ ਵੀ ਆ ਜਾਣ ਤੇ ਮੈਂ, ਸ਼ਮਸ਼ੀਰ ਜੋਸ਼ ਨਾਲ ਕਹਿਣ ਡਿਆ ਸੀ। ਕੀ ਮਤਲਬ ਹੈ, ਦੋਸਤ ਨੇ ਲੰਗੋਟੀਏ ਨੇ ਉਹਨੂੰ ਕਿਹਾ ਹੈ ਕਿ ਤੂੰ ਕੁੜੀ ਖਾਤਰ ਔਰਤ ਖਾਤਰ ਆਪਣੇ ਵੱਡੇ ਭਰਾ ਨੂੰ ਕਤਲ ਕਰਨ ਤੇ ਤਿਆਰ ਹੋ ਗਿਆ। ਕਹਿੰਦਾ ਇੰਜ ਨਾ ਕਰ, ਅਗਰ ਤੇਰੀਆਂ ਅੱਖਾਂ ਤੇ ਪੱਟੀ ਬੰਨੀ ਗਈ ਹੈ, ਪੱਟੀ ਉਤਾਰ। ਲੇਕਿਨ ਉਹ ਅੱਗੋਂ ਗੁੱਸੇ ਵਿੱਚ ਕੀ ਕਹਿੰਦਾ ਪਿਆ ਕਿ ਇਹ ਤੇ ਮੇਰਾ ਇੱਕ ਭਾਈ ਹੈ, ਅਗਰ ਮੇਰੇ ਸਾਹਮਣੇ 100 ਅਰਬਚਨ ਵੀ ਇਸ ਵੇਲੇ ਹੋਣ ਤੇ ਮੈਂ ਕਿਸੇ ਨੂੰ ਵੀ ਨਹੀਂ ਛੱਡਾਂਗਾ। ਯਾਨੀ ਉਹ ਬਾਅਦ ਨਹੀਂ ਆਇਆ, ਕਹਿੰਦਾ ਜੀ ਮੈਂ ਤੈਨੂੰ ਹਰ ਸੂਰਤ ਲੈ ਕੇ ਹੀ ਜਾਵਾਂਗਾ। ਓਏ ਤੇਰੀ ਤੇ ਰਾਤੀ ਸਫੈਦ ਹੋ ਗਈ ਹੈ ਸ਼ਮਸ਼ੇਰ ਸਿੰਘਾ, ਕਦੀ ਭਰਾ ਭਰਾਵਾਂ ਦੇ ਲਹੂ ਦਾ ਤਰਿਆਇਆ ਨਹੀਂ ਹੋਇਆ ਸੀ, ਕੁਝ ਤੇ ਅਕਲ ਕਰ। ਮੈਨੂੰ ਨਹੀਂ ਪਤਾ ਅਕਲ ਕੀ ਹੁੰਦੀ ਹੈ ਇੰਦਰ ਸਿੰਘਾ, ਪਰ ਮੈਂ ਤੇ ਇੱਕ ਗੱਲ ਜਾਣਦਾ ਵਾਂ, ਬਈ ਮੇਰੇ ਰਾਹ ਵਿੱਚ ਭਾਵੇਂ ਸਾਰੀ ਦੁਨੀਆ ਆ ਕੇ ਖਲੋ ਜਾਵੇ, ਮੈਂ ਰੂਪੋ ਦੀ ਬਾਂਹ ਨਹੀਂ ਛੱਡਣੀ। ਮਕਸਦੀਅਤ ਜੀ, ਨਾਵਲ ਦਾ, ਕਹਾਣੀ ਦਾ, ਸਟੋਰੀ ਦਾ, ਮੂਵੀ ਦਾ ਅਗਰ ਮਕਸਦ ਨਾ ਹੋਏ ਤਾਂ ਫਜ਼ੂਲ ਹੈ। ਇਹਦੇ ਵਿੱਚ ਕੀ ਮਕਸਦ ਦਿੱਤਾ ਗਿਆ, ਕੀ ਮਕਸਦ ਦੇ ਤਹਿਤ ਲਿਖਿਆ ਗਿਆ ਹੈ ਨਾਵਲ, ਨਾਵਲ ਦਾ ਕੋਈ ਨਾ ਕੋਈ ਮਕਸਦ ਹੁੰਦਾ ਹੈ ਜਿਹਦੇ ਵਿੱਚ ਹਯਾਤੀ ਗੁਜ਼ਾਰਨ ਦਾ ਢੰਗ ਦੱਸਿਆ ਗਿਆ ਹੋਏ। ਅਫਜ਼ਲ ਅਹਿਸਨ ਦਾ ਕਾਮਯਾਬ ਮੁਆਸ਼ਰਤੀ ਨਾਵਲ ਹੈ ਜਿਹਦੇ ਵਿੱਚ ਪੰਜਾਬੀ ਮੁਆਸ਼ਰੇ ਦੇ ਕਈ ਸਮਾਜੀ ਪਹਿਲੂਆਂ ਵੱਲ ਇਸ਼ਾਰਾ ਕੀਤਾ ਗਿਆ। ਇਸ ਨਾਵਲ ਦੀ ਤਖਲੀਕ ਪਿੱਛੇ ਜਿਹੜੇ ਅਵਾਮਿਲ ਕਾਰ ਫਰਮਾ ਨੇ, ਉਹ ਜਾਗੀਰਦਾਰੀ ਨਿਜ਼ਾਮ ਦੀ ਮੁਖਾਲਫਤ, ਠੀਕ ਹੈ ਜੀ, ਮਕਸਦ ਕੀ ਹੈ, ਜਾਗੀਰਦਾਰੀ ਨਿਜ਼ਾਮ ਦੀ ਮੁਖਾਲਫਤ, ਬੇ ਇੰਤਹਾ ਤਾਸੁਬ, ਖਾਨਦਾਨੀ ਹੱਟ ਧਰਮੀਆਂ, ਦੁਸ਼ਮਣੀਆਂ, ਸਮਾਜੀ ਬੁਰਾਈਆਂ ਤੇ ਖਰਾਬੀਆਂ ਬਾਰੇ ਇਸ ਨਾਵਲ ਵਿੱਚ ਆਵਾਜ਼ ਬੁਲੰਦ ਕੀਤੀ ਗਈ ਹੈ। ਜ਼ਮਾਨੋ ਮਕਾਨ ਕੀ ਹੈ, ਜ਼ਮਾਨਾ, ਜ਼ਮਾਨ ਜ਼ਮਾਨੇ ਨੂੰ ਕਹਿੰਦੇ ਨੇ, 1947 ਤੋਂ ਪਹਿਲੇ ਦਾ ਜ਼ਮਾਨਾ, ਤੇ ਮਕਾਨ ਕੀ ਹੈ, 1947 ਤੋਂ ਪਹਿਲੇ ਦਾ ਸਾਂਝਾ ਪੰਜਾਬ। ਅਖੀਰ ਜੀ ਜ਼ਬਾਨੋ ਬਿਆਨ, ਕੁਝ ਖਾਮੀਆਂ ਨੇ, ਅਗਰ ਲਿਖਣਾ ਚਾਹੋ ਤਾਂ ਲਿਖ ਲੈਣਾ, ਨਹੀਂ ਲਿਖਣੀਆਂ ਤਾਂ ਨਾ ਲਿਖੋ, ਕੋਈ ਮਸਲਾ ਨਹੀਂ, ਇਹ ਮੇਰਾ ਆਪਣਾ ਖਿਆਲ ਹੈ। ਵੈਸੇ ਖਾਮੀਆਂ ਵਾਲੀਆਂ ਨੇ, ਲਿਖ ਵੀ ਦੇਣੀਆਂ ਚਾਹੀਦੀਆਂ, ਅੱਛਾ ਹੈ, ਇੱਕ ਵਾਰੀ ਪੜ੍ਹੋਗੇ ਜ਼ਿਹਨ 'ਚ ਵੀ ਰਹਿ ਜਾਣਗੀਆਂ। ਅਗਰ ਕੋਈ ਹੋਰ ਖਾਮੀ ਮਹਿਸੂਸ ਕਰਦੇ ਹੋ ਤਾਂ ਉਹ ਵੀ ਲਿਖ ਸਕਦੇ ਹੋ, ਕਿਉਂਕਿ ਖਾਮੀ ਇਹਦੀ ਸਭ ਤੋਂ ਵੱਡੀ ਹੈ ਵੇ, ਕਿ ਇਹਦਾ ਕੋਈ ਐਂਡ ਨਹੀਂ ਹੈ, ਐਂਡ 'ਚ ਕੋਈ ਸਮਝ ਨਹੀਂ ਆਉਂਦੀ, ਸਿਵਾਏ ਇਹਦੇ ਕਿ ਅਸੀਂ ਕਹੀਏ ਹੀਰੋ ਜਿਹੜਾ ਹੈ ਉਹ ਸਾਈਕੋ ਕਰੈਕਟਰ ਹੈ, ਨਫਸਿਆਤੀ ਮਰੀਜ਼ ਹੈ। ਨਾਵਲ ਵਿੱਚ ਸ਼ਮਸ਼ੀਰ ਸਿੰਘ ਦਾ ਕਿਰਦਾਰ ਬੜਾ ਗੁੰਝਲਦਾਰ ਹੈ, ਉਹ ਰੂਪੋ ਨਾਲ ਬੇਹੱਦ ਪਿਆਰ ਕਰਦਾ ਹੈ, ਅਤੇ ਇਸੇ ਭਾਰੋਂ ਆਪਣੇ ਗੁੰਝਲਦਾਰ ਜੀ ਕੰਪਲੈਕਸ ਦਾ ਸ਼ਿਕਾਰ ਹੈ, ਯਾਨੀ ਨਫਸਿਆਤੀ ਮਰੀਜ਼ ਟਾਈਪ ਹੈ।
ਇਸੇ ਭਾਰੋਂ ਆਪਣੀ ਸਕੀ ਮਾਸੀ ਦੀ ਧੀ ਜਿੰਦੂ ਜਿਹੜੀ ਉਹਦੀ ਮੰਗੇਤਰ ਵੀ ਉਹਨੂੰ ਕਤਲ ਕਰ ਦਿੰਦਾ ਹੈ ਤਾਂ ਜੇ ਉਹਦਾ ਵਿਆਹ ਰੂਪੋ ਨਾਲ ਹੋ ਜਾਏ। ਫਿਰ ਨਾਵਲ ਦੇ ਅਖੀਰ ਵਿੱਚ ਉਹਦਾ ਆਪਣੀ ਮਹਿਬੂਬਾ ਨੂੰ ਖੁਦ ਕਤਲ ਕਰ ਦੇਣਾ ਅਣਹੋਣੀ ਜਿਹੀ ਗੱਲ ਲੱਗਦੀ ਹੈ, ਸਮਝ ਨਹੀਂ ਆਉਂਦੀ, ਸਮਝੋ ਬਾਹਰ ਹੈ, ਔਰ ਨਾ ਹੀ ਰੰਧਾਵਾ ਸਾਹਿਬ ਨੇ ਇਹਦਾ ਕੋਈ ਐਂਡ ਵਿੱਚ ਅਨੈਲਿਸਿਸ ਦਿੱਤਾ ਹੈ। ਦੂਸਰਾ, ਨਾਵਲ ਵਿੱਚ ਰੂਪੋ ਦਾ ਕਿਰਦਾਰ ਇੰਝ ਲੱਗਦਾ ਜਿਵੇਂ ਉਹ ਨਸਵਾਨੀ ਕਿਰਦਾਰ ਨਹੀਂ ਸਗੋਂ ਮਰਦਾਨਾ ਕਿਰਦਾਰ ਹੈ, ਕਿਉਂਕਿ ਉਹਦੇ ਵਿੱਚ ਦਲੇਰੀ ਬਹਾਦਰੀ ਦੀਆਂ ਸਿਫਤਾਂ ਸਾਰੀਆਂ ਮਰਦਾਨਾ ਨੇ। ਇਹ ਤੁਸੀਂ ਕਹਾਣੀ ਪੜ੍ਹੋਗੇ ਤਾਂ ਤੁਹਾਨੂੰ ਪਤਾ ਲੱਗ ਜਾਏਗਾ। ਖਾਸ ਤੌਰ 'ਤੇ ਇੱਕ ਵਾਕਿਆ, ਜਿਸ ਵੇਲੇ ਸਵੇਰੇ ਘੋੜ ਦੌੜ ਹੁੰਦੀ ਹੈ, ਹੀਰੋ ਦੇ ਭਾਈ ਨੂੰ ਕਿਤੇ ਬਾਹਰ ਜਾਣਾ ਪੈਂਦਾ ਹੈ ਅਤੇ ਉਹ ਕਿਹਾ ਜਾਂਦਾ ਹੈ ਕਿ ਤੂੰ ਅੱਜ ਰਾਤ ਹਵੇਲੀ ਵਿੱਚ ਘੋੜੇ ਦੀ ਹਿਫਾਜ਼ਤ ਕਰੀ, ਇਹ ਨਾ ਹੋਏ ਕੋਈ ਘੋੜੇ ਨੂੰ ਨੁਕਸਾਨ ਪਹੁੰਚਾ ਦੇ ਔਰ ਸੁਬਾਹ ਅਸੀਂ ਦੌੜ ਵਿੱਚ ਸ਼ਾਮਿਲ ਨਾ ਹੋ ਸਕੀਏ। ਲਿਹਾਜ਼ਾ ਉਹ ਹਵੇਲੀ ਵਿੱਚ ਸੁੱਤਾ ਹੁੰਦਾ ਹੈ ਘੋੜੇ ਕੋਲ, ਇਹ ਜਿਹੜੀ ਰੂਪੋ ਹੈ ਇਹ ਹਵੇਲੀ ਦੀ ਦੀਵਾਰ ਟੱਪ ਕੇ ਅੰਦਰ ਚਲੀ ਜਾਂਦੀ ਹੈ, ਉਹ ਉਹਨੂੰ ਫੜ ਲੈਂਦਾ, ਪੁੱਛਦਾ ਹੈ ਕਿ ਤੂੰ ਕਿਉਂ ਆਈ ਹੈ, ਮੈਂ ਤੇਰੇ ਨਾਲ ਕੀ ਸਲੂਕ ਕਰਾਂ। ਉਹ ਕਹਿੰਦੀ ਹੈ ਮੈਂ ਹਰ ਵਾਰੀ, ਮੇਰਾ ਭਾਈ ਘੋੜ ਦੌੜ ਹਾਰ ਜਾਂਦਾ ਸੀ ਅਤੇ ਮੈਨੂੰ ਇਹ ਇਨਸਲਟ ਬਰਦਾਸ਼ਤ ਨਹੀਂ ਹੁੰਦੀ ਕਿ ਅਸੀਂ ਦੁਸ਼ਮਣਾਂ ਕੋਲੋਂ ਹਰ ਵਾਰੀ ਹਾਰ ਜਾਂਦੇ ਹਾਂ, ਲਿਹਾਜ਼ਾ ਮੈਂ ਤੁਹਾਡੇ ਘੋੜੇ ਦੀ ਲੱਤ ਤੋੜਨ ਆਈ ਸੀ। ਸੱਚ ਦੱਸ ਦਿੰਦੀ ਹੈ। ਹੁਣ ਉਹਦਾ ਵੇਖੋ ਤੁਸੀਂ ਮੋਰਲ ਵੈਲਿਊਜ਼ ਦਾ ਖਿਆਲ ਕਿਵੇਂ ਰੱਖਿਆ ਜਾਂਦਾ ਹੈ, ਉਹ ਉਹਨੂੰ ਕੁਝ ਵੀ ਨਹੀਂ ਕਹਿੰਦਾ ਔਰ ਬਾ ਇੱਜ਼ਤ ਹਵੇਲੀ 'ਚੋਂ ਲਿਜਾ ਕੇ ਉਹਦੇ ਪਿੰਡ ਛੱਡ ਕੇ ਆਉਂਦਾ ਹੈ, ਲੇਕਿਨ ਰਸਤੇ ਵਿੱਚ ਉਹ ਬਦਕਿਸਮਤੀ ਉਹ ਨਾਈ ਵੇਖ ਲੈਂਦਾ ਔਰ ਉਹ ਗਲਤ ਕਿਸਮ ਦਾ ਉਹਨਾਂ ਦਾ ਤਾਸੁਰ ਪੂਰੇ ਪਿੰਡ ਵਿੱਚ ਮਸ਼ਹੂਰ ਕਰ ਦਿੰਦਾ। ਨਾਵਲ ਨਿਗਾਰ ਨੇ ਕਿਹਾ ਹੈ ਕਿ ਰੂਪੋ ਦੇ ਕੋਠੇ ਕੋਠੇ ਜਿੰਨੇ 6 ਭਰਾ ਸੀ, ਜਿਹੜੇ ਰੂਪੋ ਦੇ ਵਿਆਹ ਵਾਲੇ ਦਿਨ ਜਿਨ੍ਹਾਂ ਨੇ ਸਖਤ ਇੰਤਜ਼ਾਮਾਤ ਕੀਤੇ ਸੀ ਕਿ ਸ਼ਮਸ਼ੀਰ ਸਿੰਘ ਕੋਈ ਗੜਬੜ ਨਾ ਕਰੇ, ਲੇਕਿਨ ਫਿਰ ਵੀ ਰੂਪੋ ਘਰੋਂ ਨੱਸ ਕੇ ਸ਼ਮਸ਼ੀਰ ਸਿੰਘ ਨੂੰ ਜਾ ਮਿਲਦੀ ਹੈ। ਸਵਾਲ ਇਹ ਹੈ ਕਿ ਉਹਦਾ ਵਿਆਹ, ਉਹਦੇ ਇੰਤਜ਼ਾਮਾਤ ਅਤੇ ਉਹਦੇ ਉਹ 6 ਕੋਠੇ ਜਿੰਨੇ ਭਰਾ ਕਿੱਧਰ ਗਏ, ਅਤੇ ਜਵਾਬ ਇਹ ਵੇ ਕਿ ਘਰ ਕਾ ਭੇਦੀ ਲੰਕਾ ਢਾਏ, ਉਹ ਜਿਹੜੀ ਮਾਸੀ ਸੀ ਉਹਨਾਂ ਦੀ ਜਿਹੜੀ ਘਰ ਕੰਮ ਕਰਦੀ ਸੀ ਉਹਨੇ ਉਹਨੂੰ ਨਸਾ ਦਿੱਤਾ। ਨਾਵਲ ਨਿਗਾਰ ਨੇ ਹੀਰੋ ਸ਼ਮਸ਼ੀਰ ਸਿੰਘ ਦੇ ਪਿਓ ਜਾਗਰ ਸਿੰਘ ਰੰਧਾਵੇ ਨੂੰ ਐਡਾ ਤਾਕਤਵਰ ਅਮੀਰ ਅਤੇ ਸਖਤ ਮਿਜ਼ਾਜ ਆਦਮੀ ਦੱਸਿਆ ਹੈ ਕਿ ਉਹ ਕੋਈ ਮਾਫੂਕੁਲ ਫਿਤਰਤ ਸ਼ੈ ਲੱਗਣ ਲੱਗ ਪਿਆ, ਯਾਨੀ ਸੁਪਰ ਨੇਚਰਲ ਕਰੈਕਟਰ ਲੱਗਣ ਲੱਗ ਪਿਆ। ਰੰਧਾਵਿਆਂ ਅਤੇ ਸੰਧੂਆਂ ਦੀ ਦੁਸ਼ਮਣੀ ਵਿੱਚ ਨਾਵਲ ਨਿਗਾਰ ਨੇ ਸੰਧੂਆਂ ਨੂੰ ਕਮਜ਼ੋਰ ਜ਼ਾਹਿਰ ਕੀਤਾ ਹੈ, ਜਿਹੜੇ ਕਈ ਵਾਰੀ ਨੇਜ਼ਾਬਾਜ਼ੀ ਘੁੜਦੌੜ ਵਿੱਚ ਰੰਧਾਵਿਆਂ ਕੋਲੋਂ ਸ਼ਿਕਸਤ ਖਾ ਜਾਂਦੇ ਨੇ। ਇਹਦੀ ਸ਼ਾਇਦ ਇਹ ਵਜ੍ਹਾ ਹੈ ਕਿ ਨਾਵਲ ਨਿਗਾਰ ਆਪ ਰੰਧਾਵਾ ਸਾਧ ਦੇ ਨੇ ਅਤੇ ਉਹਨਾਂ ਹਰ ਜਗ੍ਹਾ 'ਤੇ ਆਪਣੀ ਬਰਤਰੀ ਨੂੰ ਅੱਗੇ ਰੱਖਿਆ, ਬਰਤਰੀ ਜ਼ਾਹਿਰ ਕੀਤੀ। ਇਹ ਜੀ ਇਸ ਤਰ੍ਹਾਂ ਦਾ ਇਹਦਾ ਐਨਾਲਿਸਿਸ ਸੀ, ਮੁੱਕਦੀ ਗੱਲ, ਔਰ ਅੱਲਾ ਹਾਫਿਜ਼।